ਮੇਰੇ ਪਿਓ ਨੇ ਮੈਨੂੰ ਸਿੱਖਿਆ ਦਿੱਤੀ ਸੀਗੀ ਕਿ ਤੂੰ ਦਾਰੂ ਨਹੀਂ ਪੀਣੀ, ਦਾਰੂ ਤੇਰੇ ਲਈ ਮਾੜੀ ਹੈ। ਯਾਰਾਂ ਮਿੱਤਰਾਂ ਨਾਲ ਘੁੰਮਣ ਫਿਰਨ ਲੱਗੇ, 2 ਘੁੱਟ ਪੀਤੇ, ਉਹਨੇ ਕਿਹਾ ਕਿ ਯਾਰ ਇਹ ਤਾਂ ਵਧੀਆ ਚੀਜ਼ ਆ। ਅੱਜ ਤੁਸੀਂ ਕੁਝ ਬੋਲਦੇ, ਕੱਲ੍ਹ ਤੁਸੀਂ ਕੁਝ ਹੋਰ ਬੋਲੋਗੇ। ਹੂ ਆਰ ਯੂ ਟੂ ਸੈਟ ਦ ਪੈਰਾਮੀਟਰਸ? ਐਲਕੋਹਲ ਸਭ ਲਈ ਮਾੜੀ ਹੈ, ਤੁਹਾਨੂੰ ਐਲਕੋਹਲ ਦੀ ਲੋੜ ਹੈ ਜਵਾਕ ਨੂੰ ਬਰਬਾਦ ਕਰਨ ਵਾਸਤੇ। ਨੂੰ ਮੈਂ ਕਿਹਾ ਹੀ ਤੂੰ ਦਾਰੂ ਨਹੀਂ ਪੀਣੀ, ਕਿਹਾ ਹੀ ਤੂੰ ਮਾੜੀ ਕਰਤੂਤ ਨਾ ਕਰ, ਇਹਨੇ ਫਿਰ ਕੀਤੀ। ਜਿਹੜੀ ਮੇਰੀ ਕੰਡੀਸ਼ਨਿੰਗ ਸੀ ਪਹਿਲਾਂ ਕਿ ਮੈਂ ਦਾਰੂ ਪੀਵਾਂ, ਮੈਂ ਉਹ ਥਾਟ ਲੈ ਕੇ ਨਹੀਂ ਆਉਣਾ ਦਿਮਾਗ ਦੇ ਵਿੱਚ। ਥਾਟ ਲੈ ਕੇ ਕਿੱਦਾਂ ਨਹੀਂ ਆਉਣਾ? ਯੂ ਹੈਵ ਨੋ ਥਾਟਸ ਇਨ ਯੂਰ ਹੈਡ, ਹਾਊ ਯੂ ਗੋਣਾ ਬ੍ਰਿੰਗ ਐਨੀ ਥਾਟਸ? ਕੰਡੀਸ਼ਨਿੰਗ ਹੈ ਕੀ ਹੈ? ਰਿਲੇਸ਼ਨਸ਼ਿਪ ਸਾਡੇ ਨਾਲ ਕੀ ਹੈ? ਕੀ ਅਸੀਂ ਇਹਦੇ ਨਾਲ ਰਹਿ ਰਹੇ ਹਾਂ? ਇਜ਼ ਇਟ ਪੋਸੀਬਲ ਟੂ ਬ੍ਰੇਕ ਆਊਟ ਦ ਕੰਡੀਸ਼ਨਿੰਗ? ਕਿ ਕੰਡੀਸ਼ਨਰ ਕੌਣ ਹੈ? ਸਤਿ ਸ਼੍ਰੀ ਅਕਾਲ ਜੀ। ਲਾਸਟ ਵੀਕ ਆਪਾਂ ਗੱਲ ਕੀਤੀ ਸੀਗੀ, ਆਈ ਬਲੀਵ ਕਿ ਇਸ ਚੀਜ਼ ਬਾਰੇ ਜਿੰਨੀ ਮੈਂ ਜ਼ਿਆਦਾ ਗੱਲ ਕਰਾਂ ਉਨੀ ਘੱਟ ਆ। ਮੈਂ ਕੁਐਸਚਨ ਕਰ ਰਿਹਾ ਹਾਂ, ਇਹ ਤੁਹਾਡੇ ਨਾਲ ਮੇਰੇ ਸਵਾਲ ਨੇ, ਜਵਾਬ ਤੁਸੀਂ ਮੈਨੂੰ ਨਹੀਂ ਦੇਣੇ, ਜਵਾਬ ਤੁਸੀਂ ਆਪਣੇ ਆਪ ਨੂੰ ਦੇਣੇ ਆ। ਆਏ ਸੱਚੀ ਹੈਗੀ ਵੀ ਹੈ ਕਿ ਨਹੀਂ ਹੈਗੀ? ਜੇ ਉਹ ਨਹੀਂ ਹੈਗੀ ਤਾਂ ਅਸੀਂ ਫਿਰ ਇੰਨੀ ਸਟਰਗਲ ਕਿਉਂ ਕਰ ਰਹੇ ਹਾਂ? ਆਪਾਂ ਇੱਕ ਕੁਐਸਚਨ ਦੇ ਵਿੱਚ ਗਏ ਸੀਗੇ ਕਿ ਵਟ ਇਜ਼ ਵਨ ਦ ਆਈ, ਇਜ਼ ਦੇਅਰ ਅਨਦਰ ਵੇ ਆਫ ਲਿਵਿੰਗ? ਹੁਣ ਤੱਕ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇਹੀ ਕੁਛ ਹੀ ਕਰਦੇ ਆਏ ਹਾਂ ਕਿ ਆਪਾਂ ਸੋਚਦੇ ਹੀ ਆਏ ਹਾਂ। ਇਹ ਨਹੀਂ ਹੈ ਕਿ ਸੋਚਣਾ ਨਹੀਂ ਚਾਹੀਦਾ, ਸੋਚਣਾ ਚਾਹੀਦਾ। ਉਹ ਕੰਮ ਉਦੋਂ ਆਉਂਦਾ ਹੈ ਜਦੋਂ ਅਸੀਂ ਸਟੱਡੀ ਕਰਦੇ ਹਾਂ, ਜਾਂ ਜਿੱਦਾਂ ਕਿ ਅਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਹਾਂ। ਹੁਣ ਗੱਲ ਇਹ ਹੈ ਕਿ ਦੇਖੋ, ਜਦੋਂ ਕਿਤੇ ਅੱਗ ਲੱਗੀ ਹੋਵੇ, ਅੱਗ ਲੱਗ ਜੇ, ਇੱਕੋਦਮ ਕੋਈ ਐਕਸੀਡੈਂਟ ਹੋ ਜੇ, ਅਤੇ ਆਪਣਾ ਪਹਿਲਾ ਰਿਐਕਸ਼ਨ ਕੀ ਹੁੰਦਾ ਆ? ਉਦੋਂ ਆਪਾਂ ਸੋਚਦੇ ਤਾਂ ਨਹੀਂ ਨਾ, ਉਦੋਂ ਆਪਾਂ ਕਰਦੇ ਕੀ, ਆਪਾਂ ਭੱਜਦੇ ਹਾਂ ਜਾਂ ਆਪਣੇ ਆਪ ਨੂੰ ਬਚਾਉਂਦੇ ਹਾਂ। ਜੇ ਰੀਅਲ ਲਾਈਫ ਦੇ ਵਿੱਚ ਵੀ ਅਸੀਂ ਉਸ ਚੀਜ਼ ਨੂੰ ਸਿੱਧਾ ਫੇਸ ਕਰੀਏ, ਫੇਸ ਕਰਕੇ ਉਹਨੂੰ ਦੇਖੀਏ ਕਿ ਚੀਜ਼ ਹੈ ਕੀ ਹੈ, ਜਦ ਆਪਾਂ ਉਹ ਚੀਜ਼ ਨੂੰ ਵੇਖਾਂਗੇ ਨਾ, ਇਹ ਨਾ ਸੋਚਿਓ, ਤਾਂ ਸਾਨੂੰ ਉਸ ਚੀਜ਼ ਤੋਂ ਕੋਈ ਭੱਜਣ ਦੀ ਲੋੜ ਨਹੀਂ ਪੈਂਦੀ ਹੈ ਕਿ ਸਾਨੂੰ ਸਭ ਕੁਝ ਉਦੋਂ ਉਸ ਸਿਚੁਏਸ਼ਨ ਦੇ ਵਿੱਚ ਹੀ ਸਭ ਕੁਝ ਦਿਖ ਜਾਂਦਾ ਹੈ। ਜੇ ਆਈ ਹੈਗੀ ਵੀ ਹੈ, ਉਹ ਇੰਨੀ ਛੋਟੀ ਆਈ ਕਿ ਤਾਂ ਹੋ ਨਹੀਂ ਸਕਦੀ ਕਿ ਉਹ ਇੰਨੀ ਛੋਟੀ ਹੋਵੇ ਕਿਸੇ ਨੂੰ ਇਗੋਇਸਟਿਕ ਵਾਲੀ ਆਈ ਬਣਾ ਲਈਏ, ਜੇ ਇੱਕ ਦੂਜੇ ਨਾਲ ਲੜਨ ਵਾਲੀ, ਇੱਕ ਮੈਂ ਤੋਂ ਵੱਡਾ, ਮੈਂ ਤੋਂ ਇੱਦਾਂ, ਮੈਂ ਵੱਖਰਾ, ਉਹ ਤਾਂ ਆਈ ਹੋ ਹੀ ਨਹੀਂ ਸਕਦੀ। ਜੇ ਹੈਗੀ ਵੀ ਹੈ ਤਾਂ ਯੂਨੀਵਰਸ ਵਾਂਗ ਵੱਡੀ ਹੀ ਹੋਏਗੀ ਨਾ। ਆਪਾਂ ਇਹਨਾਂ ਬਾਰੇ ਗੱਲਾਂ ਕੀਤੀਆਂ। ਫਿਰ ਮੈਂ ਗੱਲ ਇਹ ਕੀਤੀ ਸੀਗੀ ਕਿ ਅਸੀਂ ਇਸ ਤੱਕ ਪਹੁੰਚ ਕਿਉਂ ਨਹੀਂ ਸਕਦੇ ਹੈਗੇ? ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਪਹੁੰਚਦੇ ਤਾਂ ਨਹੀਂ ਹੈਗੇ ਬਿਕੋਜ਼ ਸਾਡੀ ਕੰਡੀਸ਼ਨਿੰਗ ਬੜੀਆਂ ਸਟਰੋਂਗ ਹੈ। ਹੁਣ ਜੇ ਆਪਾਂ ਸੋਚੀਏ ਕੰਡੀਸ਼ਨਿੰਗ ਚੀਜ਼ ਹੈ ਕੀ ਹੈ, ਇਹਦਾ ਸਾਡੇ ਨਾਲ ਰਿਲੇਸ਼ਨ ਕੀ ਹੈ, ਸਾਡੀ ਆਈ ਦੇ ਨਾਲ, ਸਾਡੀ ਇੰਡੀਵਿਜੂਅਲਿਟੀ ਦੇ ਨਾਲ ਇਹਦਾ ਰਿਲੇਸ਼ਨ ਕੀ ਹੈ? ਕਿ ਅਸੀਂ ਆਪਣੀ ਜ਼ਿੰਦਗੀ ਕੰਡੀਸ਼ਨਿੰਗ ਦੇ ਨਾਲ ਕੱਢਦੇ ਹਾਂ। ਆਈਡੀਆ ਚੱਲਦਾ ਪਿਆ ਕੰਡੀਸ਼ਨਿੰਗ ਦਾ। ਆਈਡੀਆ ਕਿੱਥੋਂ ਆਉਂਦਾ ਆ? ਆਈਡੀਆ ਥਾਟ ਦੇ ਥਰੂ ਆਉਂਦਾ ਆ। ਪਹਿਲਾਂ ਤਾਂ ਆਪਾਂ ਇਹਦਾ ਮਤਲਬ ਸਮਝੀਏ, ਕੰਡੀਸ਼ਨਿੰਗ ਹੈ ਕੀ ਹੈ? ਕੰਡੀਸ਼ਨਿੰਗ ਦਾ ਵਰਡ ਆਪਾਂ ਬੋਲਦੇ ਹਾਂ, ਇਹਦੇ ਵਿੱਚ ਇੱਕ ਵਰਡ ਕੰਡੀਸ਼ਨ ਆਉਂਦਾ ਆ ਕਿ ਕਿੱਦਾਂ ਕੰਡੀਸ਼ਨ ਲਾ ਕੇ, ਕਿੱਦਾਂ ਲਿਮਿਟੇਸ਼ਨਸ। ਕੰਡੀਸ਼ਨ ਉਹੀ ਹੋ ਗਿਆ ਨਾ। ਨਾਓ ਯੂ ਹੈਵ ਕੰਡੀਸ਼ਨਸ ਹਾਊ ਟੂ ਥਿੰਕ, ਯੂ ਹੈਵ ਕੰਡੀਸ਼ਨ ਹਾਊ ਟੂ ਲਿਵ ਯੋਰ ਲਾਈਫ। ਇੱਕ ਸਪੈਸੀਫਿਕ ਵੇ ਆਫ ਕਹਿ ਲਓ, ਟ੍ਰੇਨਿੰਗ ਕਹਿ ਦਿਓ, ਜਿਹੜੀ ਤੁਹਾਨੂੰ ਤੁਹਾਡੇ ਪਰਿਵਾਰ ਵੱਲੋਂ ਦਿੱਤੀ ਜਾਂਦੀ ਹੈ, ਜਿਹੜੀ ਤੁਹਾਡੇ ਸੁਸਾਇਟੀ ਵੱਲੋਂ ਦਿੱਤੀ ਜਾਂਦੀ ਹੈ, ਲੋਕਾਂ ਵੱਲੋਂ ਦਿੱਤੀ ਜਾਂਦੀ ਹੈ, ਜਿਹੜੀ ਤੁਹਾਨੂੰ ਕਲਚਰ ਥਰੂ ਆਉਂਦੀ ਹੈ, ਰਿਲੀਜਨ ਥਰੂ ਆਉਂਦੀ ਹੈ, ਕੰਮ ਦੇ ਥਰੂ ਆਉਂਦੀ ਹੈ। ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ। ਪਾਰਟਨਰਸ ਦੇ ਥਰੂ ਆਉਂਦੀ ਹੈ, ਬ੍ਰਦਰ ਸਿਸਟਰ, ਜੋ ਵੀ ਫਰੈਂਡਸ, ਉਹਨਾਂ ਸਾਰਿਆਂ ਥਰੂ ਕੰਡੀਸ਼ਨਿੰਗਸ ਆਉਂਦੀਆਂ ਹੀ ਆਉਂਦੀਆਂ। ਵਰਡ ਚਾਹੇ ਹੁਣ ਆਇਆ ਹੋਵੇ, ਜਿੱਦਾਂ ਇੱਕ ਟਾਈਮ ਆ, ਟਾਈਮ ਦੀ ਵਰਤੋਂ ਸਿਰਫ ਇੱਕ ਨੋਰਮਲ ਜਨਰਲ ਲਾਈਫ ਦੇ ਵਿੱਚ ਸਿਰਫ ਇੰਨੀ ਹੋਣੀ ਚਾਹੀਦੀ ਹੈ ਕਿ A to B, ਕਿ ਇੱਥੇ ਤੱਕ ਜਾਣਾ ਆ, ਇੱਥੇ ਤੱਕ ਸਾਨੂੰ ਟਾਈਮ ਦੀ ਇੰਨੇ ਵਜੇ ਨਿਕਲਾਂਗੇ, ਇੰਨੇ ਵਜੇ ਪਹੁੰਚਾਂਗੇ, ਇੰਨੇ ਵਜੇ ਮੀਟਿੰਗ ਹੈ, ਦੈਟ ਇਜ਼ ਇਟ। ਬਟ ਨਾ ਉਹ ਹੋਇਆ ਕੀ ਹੈ, ਉਹ ਟਾਈਮ ਨੂੰ ਅਸੀਂ ਆਪਣੇ ਸਾਈਕੋਲੋਜੀਕਲ ਵਰਲਡ ਦੇ ਵਿੱਚ ਵੀ ਲੈ ਗਏ ਹਾਂ। ਹੁਣ ਉਹ ਕਿੱਦਾਂ ਹੋਇਆ? ਜਿੱਦਾਂ ਹੁਣ ਮੈਂ ਕਹਾਂਗੀ ਕੋਈ ਕੰਡੀਸ਼ਨਿੰਗ ਲੱਗਦੀ ਹੈ, ਕੋਈ ਆਪਾਂ ਕਿਸੇ ਚੀਜ਼ ਨੂੰ ਕਿੱਦਾਂ ਪ੍ਰੋਗਰਾਮ ਕਰ ਰਹੇ ਹਾਂ, ਪ੍ਰੋਗਰਾਮਿੰਗ ਕਰ ਰਹੇ ਹਾਂ ਕਿਸੇ ਚੀਜ਼ ਨਾਲ, ਉਹਨੂੰ ਕੰਡੀਸ਼ਨ ਨੂੰ ਕਿਸੇ ਬੱਚੇ 'ਤੇ ਆਪਾਂ ਪਾ ਰਹੇ ਹਾਂ, ਤਾਂ ਟਾਈਮ ਤਾਂ ਲੱਗੂਗਾ ਨਾ। ਫਸਟ ਆਫ ਆਲ ਸਾਈਕੋਲੋਜੀਕਲ ਵਰਡ ਦੇ ਵਿੱਚ ਤੁਸੀਂ ਇਹ ਵੇਖੋ ਕਿ ਟਾਈਮ ਕਿੱਦਾਂ ਆ ਜਾਂਦਾ ਆ, ਕਿਉਂਕਿ ਅਸੀਂ ਬੜੇ ਯੂਜ਼ ਟੂ ਹੋ ਗਏ ਹੁੰਦੇ ਹਾਂ ਟਰਮ ਟਾਈਮ ਦੇ। ਉਹ ਅਸੀਂ ਟਾਈਮ ਜਿਹੜਾ ਸਾਨੂੰ ਸਾਈਕੋਲੋਜੀਕਲ ਵਰਡ ਦੇ ਵਿੱਚ ਤਾਂ ਲੋੜ ਹੀ ਨਹੀਂ ਹੈ ਇਹਦੀ, ਅਸੀਂ ਕਰਦੇ ਹਾਂ ਉਹ ਕੰਡੀਸ਼ਨਿੰਗ ਨੂੰ। ਜਿੱਦਾਂ ਅਸੀਂ ਕੰਡੀਸ਼ਨ ਹੋ ਰਹੇ ਹਾਂ, ਟਾਈਮ ਲੈਂਦੇ ਹਾਂ, ਅਸੀਂ ਕਹਿੰਦੇ ਥੋੜ੍ਹਾ ਟਾਈਮ ਲੱਗੂਗਾ, ਬੱਚਾ ਸੁਧਰ ਜੂਗਾ, ਥੋੜ੍ਹਾ ਟਾਈਮ ਲੱਗੂਗਾ, ਇਹਨੂੰ ਇਹ ਸਿੱਖਣਾ ਆ ਜੂਗਾ, ਥੋੜ੍ਹਾ ਟਾਈਮ ਲੱਗੂਗਾ, ਇਹ ਗੱਲ ਇੱਦਾਂ ਕਰੂਗਾ। ਹੈਗੀ ਤੇ ਉਹ ਇੱਕ ਟ੍ਰੇਨਿੰਗ ਹੀ ਹੈ ਨਾ। ਟ੍ਰੇਨਿੰਗ ਦਿੱਤੀ ਕਿੱਦਾਂ ਜਾਂਦੀ ਹੈ? ਟ੍ਰੇਨਿੰਗ ਦੇ ਕੌਣ ਰਿਹਾ ਆ? ਕਿ ਮੇਰਾ ਪਿਓ ਮੈਨੂੰ ਕਵੇ, ਬੱਚਾ ਆ ਮੈਂ, ਛੋਟਾ ਬੱਚਾ ਆ, ਅਤੇ ਉਹਦਾ ਪਿਓ ਨੂੰ ਕਵੇ ਕਿ ਤੂੰ ਦਾਰੂ ਨਹੀਂ ਪੀਣੀ, ਦਾਰੂ ਤੇਰੇ ਲਈ ਮਾੜੀ ਹੈ। ਹੁਣ ਇੱਕ ਚੀਜ਼ 'ਤੇ ਧਿਆਨ ਦਿਓ ਇੱਥੇ, ਜਿਹਦਾ ਕਿ ਜ਼ਿੰਦਗੀ ਦਾ ਐਕਸਪੀਰੀਅੰਸ ਜ਼ੀਰੋ ਹੈ ਐਲਕੋਹਲ ਦੇ ਬਾਰੇ, ਉਹ ਬੱਚੇ ਨੂੰ ਐਲਕੋਹਲ ਦਾ ਪਤਾ ਵੀ ਨਹੀਂ ਹੈਗਾ
ਤੇ ਇੱਕ ਪਿਓ ਉਹਨੂੰ ਦੱਸ ਰਿਹਾ ਆ ਕਿ ਮੇਰੇ ਐਕਸਪੀਰੀਅੰਸ ਦੇ ਵਿੱਚ, ਮੇਰੀ ਜ਼ਿੰਦਗੀ ਦੇ ਵਿੱਚ ਇਹ ਐਲਕੋਹਲ ਬਹੁਤ ਮਾੜੀ ਸੀਗੀ, ਇਹ ਇੱਦਾਂ ਹੋਈ, ਅੱਛਾ ਹੁਣ ਤੂੰ ਨਹੀਂ ਪੀਣੀ। ਬੱਚੇ ਨੂੰ ਉੱਦਾਂ ਕੰਡੀਸ਼ਨ ਕਰ ਰਹੇ ਆ ਆਪਾਂ। ਹੁਣ ਇੰਸਟੈਡ ਆਫ ਟੈਲਿੰਗ ਦਾ ਜਵਾਕ ਜਿਹੜੀ ਐਲਕੋਹਲ ਹੈ ਇਹਦੇ ਵਿੱਚ ਇਹ ਹੁੰਦਾ ਆ, ਮੈਂ ਤਾਂ ਪੀਤੀ, ਮੇਰੇ ਕੋਲ ਆਹ ਹੋਇਆ, ਮੇਰੇ ਕੋਲ ਇੱਦਾਂ ਹੋਇਆ, ਮੈਂ ਜੋ ਵੀ ਸੀਗਾ ਤੁਹਾਡਾ ਐਕਸਪੀਰੀਅੰਸ, ਬਟ ਸਟਿਲ ਹੁਣ ਇੱਕ ਗੱਲ ਸੋਚੋ, ਤੁਸੀਂ ਬੱਚੇ ਨੂੰ ਕੰਡੀਸ਼ਨ ਕਰਤਾ ਕਿ ਤੂੰ ਦਾਰੂ ਨਹੀਂ ਪੀਣੀ, ਦਾਰੂ ਪੋਇਜ਼ਨਸ ਹੈ। ਬੱਚਾ ਕੱਲ੍ਹ ਨੂੰ ਕੀ ਕਵੇ, 10 ਸਾਲ ਦਾ, 15 ਸਾਲ ਦਾ, 20 ਸਾਲ ਦਾ ਹੋਇਆ, ਟੀਨਏਜਰਾਂ ਨਾਲ ਆਪਣੇ ਯਾਰਾਂ ਮਿੱਤਰਾਂ ਨਾਲ ਘੁੰਮਣ ਫਿਰਨ ਲੱਗ ਗਿਆ, ਉੱਥੇ ਨੇ ਦਾਰੂ ਪੀਤੀ, 2 ਘੁੱਟ ਪੀਤੀ, ਉਹਨੇ ਕਿਹਾ ਕਿ ਯਾਰ ਇਹ ਤਾਂ ਗੋਡੇ ਆ, ਇਹ ਤਾਂ ਵਧੀਆ ਚੀਜ਼ ਆ। ਹੁਣ ਵੇਖੋ ਕੌਨਫਲਿਕਟ ਕਿੱਦਾਂ ਆਏਗਾ। ਇੱਕ ਤਾਂ ਕੌਨਫਲਿਕਟ ਉਹਦੇ ਦਿਮਾਗ 'ਚ ਚੱਲਦਾ ਰਹਿਣਾ ਕਿ ਮੇਰੇ ਪਿਓ ਨੇ ਮੈਨੂੰ ਸਿੱਖਿਆ ਦਿੱਤੀ ਸੀਗੀ ਕਿ ਇਹ ਮਾੜੀ ਹੈ। ਦੂਜੇ ਉਹਦਾ ਕੌਨਫਲਿਕਟ ਕਿੱਥੋਂ ਆਉਣਾ, ਜਦੋਂ ਉਹਦਾ ਆਪਣਾ ਐਕਸਪੀਰੀਅੰਸ ਹੋਣਾ। ਐਕਸਪੀਰੀਅੰਸ ਕੀ ਹੋਊਗਾ, ਮੇਬੀ ਹੀ ਵਿਲ ਲਾਈਕ ਇਟ। ਹੁਣ ਤੁਹਾਨੂੰ ਕੀ ਲੱਗਦਾ ਕਿ ਐਲਕੋਹਲ ਸਭ ਲਈ ਮਾੜੀ ਹੈ ਜਾਂ ਤੁਹਾਨੂੰ ਲੱਗਦਾ ਐਲਕੋਹਲ ਸਭ ਲਈ ਚੰਗੀ ਹੈ? ਪ੍ਰੋਬਲਮ ਇਹ ਹੈ, ਮਾਂ ਪਿਓ ਹੈ, ਉਹ ਆਪਣੇ ਐਕਸਪੀਰੀਅੰਸ ਥਰੂ ਬੱਚੇ ਨੂੰ ਕੰਡੀਸ਼ਨ ਕਰ ਰਹੇ ਹੈ। ਹੁਣ ਉਹ ਅੱਗੋਂ ਕਿਸੇ ਹੋਰ ਨੂੰ ਕੰਡੀਸ਼ਨ ਕਰੂਗਾ। ਇੱਦਾਂ ਹੀ ਤੇ ਸਾਰਾ ਸਰਕਲ ਚੱਲਦਾ ਆ। ਪਹਿਲੀ ਤਾਂ ਗੱਲ, ਬੱਚੇ ਨਾਲ ਇਸ ਗੱਲ ਕਰਨ ਦੀ ਲੋੜ ਹੀ ਨਹੀਂ। ਆਪਣੇ ਨਾਲ ਪਹਿਲਾਂ ਗੱਲ ਕਰਕੇ ਤੇ ਵੇਖੋ ਤੁਸੀਂ ਕੀ ਕੀਤਾ ਹੈ। ਕੰਡੀਸ਼ਨਿੰਗ ਤੁਹਾਡੇ ਨਾਲ ਕੀ ਕਰ ਗਈ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ। ਅੱਜ ਤੁਸੀਂ ਕੁਛ ਬੋਲਦੇ, ਕੱਲ੍ਹ ਨੂੰ ਤੁਸੀਂ ਕੁਛ ਹੋਰ ਬੋਲੋਗੇ। ਆਹ ਕੰਡੀਸ਼ਨਿੰਗ ਆ। ਕਿੱਦਾਂ ਇੱਕ ਰੈਵੋਲੂਸ਼ਨ ਆਉਂਦਾ ਆ, ਇੱਕ ਹਿਊਮਨ ਦੀ ਲਾਈਫ ਦੇ ਵਿੱਚ ਕਿੱਦਾਂ ਰੈਵੋਲੂਸ਼ਨ ਆਇਆ, ਕਿੱਦਾਂ ਕੰਡੀਸ਼ਨਿੰਗ ਦੇ ਪੈਰ ਰੱਖੇ ਗਏ ਵਿੱਚ। ਇੱਕ ਕਹਿੰਦੇ ਆ ਕਿ ਰੋਟੀ, ਕੱਪੜਾ, ਮਕਾਨ ਸਾਨੂੰ ਚਾਹੀਦੇ ਆ, ਉਹ ਸੀਗੀ ਲੋੜ ਤੋਂ ਜ਼ਿਆਦਾ ਜਦੋਂ ਅਸੀਂ ਉਹਨੂੰ ਹਰ ਟਾਈਮ ਚਾਹਤ ਬਣ ਜਾਂਦੀ ਹੈ, ਇੱਕ ਵਾਂਟ ਬਣ ਜਾਂਦੀ ਹੈ। ਨੀਡ ਐਂਡ ਵਾਂਟ 'ਚ ਇਹੀ ਤਾਂ ਫਰਕ ਆ। ਢਿੱਡ ਭਰ ਗਿਆ, ਅੱਖਾਂ ਨਹੀਂ ਭਰੀਆਂ। ਹੁਣ ਕੀ ਹੋਊਗਾ ਫਿਰ? ਹੁਣ ਜਿਹੜਾ ਕੱਪੜਾ, ਰੋਟੀ ਚਾਹੀਦਾ ਸੀਗਾ ਇੱਕ ਨੋਰਮਲ ਲਿਵਿੰਗ ਵਾਸਤੇ, ਉਹਨੂੰ ਇਹ ਸਾਡੀ ਕੰਡੀਸ਼ਨਿੰਗ ਇੱਦਾਂ ਦੀ ਹੋਊਗੀ ਕਿ ਅਸੀਂ ਕਹਿੰਦੇ ਕਿ ਨਹੀਂ ਹੁਣ ਆਹ ਵੀ ਜੋੜ ਲਈਏ, ਆਹ ਵੀ ਕਰ ਲਈਏ, ਇੱਦਾਂ ਵੀ ਕਰ ਲਈਏ। ਫੀਲ ਸਿਕਿਉਰ ਕਰਨਾ is a normal concept in human beings. Why? Because we are scared. Something might happen to me or to... Because ਸਾਡੀ ਹਿਸਟਰੀ ਬੜੀ ਪੁਰਾਣੀ ਹੈ ਨਾ, ਐਕਸਪੀਰੀਅੰਸ ਬਹੁਤ ਹੋਏ ਆ। ਮੇਰੇ ਦਾਦੇ ਨੇ ਮੈਨੂੰ, ਮੇਰੇ ਪਿਓ ਨੂੰ ਦੱਸਿਆ ਸੀਗਾ, ਉਹ ਮੇਰੇ ਦਾਦੇ ਦੇ ਡੈਡੀ ਨੇ ਉਹਨੂੰ ਦੱਸਿਆ ਸੀਗਾ। ਇੱਦਾਂ ਉਹ ਜਿਹੜੀ ਰੈਵੋਲੂਸ਼ਨ ਹੋਇਆ ਹੈ ਉਹਦੇ ਵਿੱਚ ਕਈਆਂ ਨੇ ਸਾਨੂੰ ਦੱਸਤਾ ਹੈ। ਹੁਣ ਅਸੀਂ ਉਹ ਕੁਝ ਸਿੱਖ ਰਹੇ ਹਾਂ ਜੋ ਪਹਿਲਾਂ ਦੱਸਿਆ ਗਿਆ ਸੀਗਾ। ਇਹ ਕਿਹੜਾ ਨਵੀਂ ਚੀਜ਼ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਹਿਸਟਰੀ ਇੰਨੀ ਪੁਰਾਣੀ ਹੈ। ਤੁਹਾਨੂੰ ਲੱਗਦਾ ਹੈ ਕਿ ਸਾਨੂੰ ਇੰਨੀ ਪੁਰਾਣੀ ਹਿਸਟਰੀ ਦੀ ਜ਼ਰੂਰਤ ਹੈਗੀ ਆ ਸਿੱਖਣ ਵਾਸਤੇ? ਜਿਹਨੇ ਸਿੱਖਣਾ ਕਦੇ ਪਾਸ ਤੋਂ ਵੀ ਕਦੇ ਕੁਛ ਸਿੱਖਿਆ ਜਾਂਦਾ ਆ। ਇੰਨੀਆਂ ਵਾਰਸ ਹੋ ਗਈਆਂ, ਇੰਨੇ ਕੁੱਟ-ਕਟਾਪਾ ਹੋ ਗਿਆ, ਇੰਨੇ ਮੈਸੇਕਰਸ ਹੋ ਗਏ। ਇਹ ਤਾਂ ਹੈ ਨਹੀਂ ਕਿ ਅੱਜ ਦੀ ਤਰੀਕ 'ਤੇ ਅਸੀਂ ਉਹ ਕੁਛ ਨਹੀਂ ਕਰਦੇ, ਕਰ ਰਹੇ ਹਾਂ, ਕਰਦੇ ਹੀ ਰਵਾਂਗੇ। ਬਿਕੋਜ਼ ਅਸੀਂ ਗੱਲ ਸਿੱਖ ਹੀ ਨਹੀਂ ਪਾ ਰਹੇ ਕਿ ਸਾਡਾ ਰਿਲੇਸ਼ਨ ਕੀ ਹੈ ਕੰਡੀਸ਼ਨਿੰਗ ਨਾਲ। ਇਹ ਸਾਡੀ ਪ੍ਰੋਬਲਮ ਕੀ ਹੈ ਇਸ ਚੀਜ਼ ਨਾਲ। ਜਿੰਨਾ ਚਿਰ ਅਸੀਂ ਇਹ ਗੱਲ ਸਮਝਾਂਗੇ ਨਹੀਂ ਕਿ ਇਹ ਕੰਡੀਸ਼ਨਿੰਗ ਪਹਿਲਾਂ ਹੈ ਕੀ ਹੈ, ਇਹਦਾ ਫਤੂਰ ਦਾ ਆਈਡੀਆ ਆਇਆ ਕਿੱਥੋਂ, ਅਸੀਂ ਕਿਉਂ ਇਹ ਕੰਡੀਸ਼ਨਿੰਗ ਦੇ ਗੁਲਾਮ ਹੋ ਚੁੱਕੇ ਹਾਂ। ਅੱਜ ਮੈਂ ਤੁਹਾਨੂੰ ਕਹਾਂ ਤੁਸੀਂ ਆਹ ਕੁਛ ਕਰਨਾ, ਪਹਿਲਾਂ ਤੁਸੀਂ ਉਹਦੇ ਬਾਰੇ ਸੋਚੋਗੇ, ਪਹਿਲਾਂ ਕਹੋਗੇ ਮੈਨੂੰ ਟਾਈਮ ਦੇ ਥੋੜ੍ਹਾ ਜਿਹਾ। ਉਹ ਜਿਹੜੀ ਫਿਰ ਤੁਹਾਡੀ ਕੰਡੀਸ਼ਨਿੰਗ ਨਾਲ ਤੁਸੀਂ ਜਿਹੜੀ ਗੱਲਾਂ ਸਿੱਖੀਆਂ ਹੋਣਗੀਆਂ ਉਹਦੇ ਮੁਤਾਬਕ ਫਿਰ ਤੁਸੀਂ ਉਹਦਾ ਡਿਸੀਜ਼ਨ ਲਓਗੇ। We are never ready in any given moment to make a decision. There is always a time involved in everything. ਹੁਣ ਜਦ ਆਪਾਂ ਸਮਝਾਂਗੇ ਕੰਡੀਸ਼ਨਿੰਗ ਆਈ ਕਿੱਥੋਂ, ਕਿੰਨੇ ਸਾਨੂੰ ਕੰਡੀਸ਼ਨ ਕੀਤਾ ਆ, ਰਿਲੀਜਨ, ਕਲਚਰ, ਸਾਰਾ ਕੁਛ। ਪਹਿਲਾਂ ਕਲਚਰ ਸੀਗਾ ਕਿ ਜਨਾਨੀਆਂ ਹਾਊਸ ਵਾਈਫ ਸੀਗੀਆਂ, ਬੰਦੇ ਕੰਮ ਕਰਦੇ ਸੀਗੇ। ਹੁਣ ਉਸ ਚੀਜ਼ ਤੋਂ ਕਿੰਨੇ ਕੌਨਫਲਿਕਟਸ ਆਏ। ਵਾਈ ਇਟਸ ਜਸਟ ਨਾਟ ਸਿੰਪਲ। ਫਿਰ ਇਹਦੇ ਚੀਜ਼ ਦਾ ਰਿਲੇਸ਼ਨ ਲੱਭਾਂਗੇ ਕਿ ਸਾਡੀ ਆਈ ਨਾਲ ਇਹਦਾ ਰਿਲੇਸ਼ਨ ਹੈ ਕੀ ਹੈ। ਜੇ ਕੰਡੀਸ਼ਨਿੰਗ ਹੈਗੀ ਹੈ ਅਤੇ ਇਹਦਾ ਸਾਡੀ ਆਈ ਦੇ ਨਾਲ, ਮੇਰੇ ਨਾਲ ਇਹਦਾ ਕੀ ਰਿਲੇਸ਼ਨ ਆ, ਇਹ ਕਿੱਦਾਂ ਮੈਨੂੰ ਕਹਿ ਰਹੀ ਆ। ਸ਼ੁਰੂ ਤੋਂ ਲੈ ਕੇ ਮੈਨੂੰ ਮੇਰੇ ਮਾਂ ਪਿਓ ਨੇ, ਮੈਨੂੰ ਮੇਰੇ ਸੋਸਾਇਟੀ ਨੇ ਇਹ ਮੈਨੂੰ ਇੱਦਾਂ ਕੰਡੀਸ਼ਨ ਕੀਤਾ ਹੈ ਕਿ ਯੂ ਆਰ ਐਨ ਇੰਡੀਵਿਜੂਅਲ ਪਰਸਨ, ਯੂ ਸ਼ੁੱਡ ਬੀ ਡਿਫਰੈਂਟ ਦੈਨ ABCD। ਇਹ ਸਾਹਮਣੇ ਕਿਹਾ, ਘਰ ਸੁਣਿਆ, ਤੂੰ ਪੜ੍ਹਦਾ ਨਹੀਂ, ਫਲਾਣਾ ਪੜ੍ਹ ਚੱਲਿਆ, ਉਹਨੇ ਪਾਸ ਹੋ ਜਾਣਾ, ਤੂੰ ਪਿੱਛੇ ਰਹਿ ਜਾਣਾ। ਕੰਪੀਟੀਸ਼ਨ ਸਾਡੇ 'ਚ ਭਰਤਾ, ਉਹਦੇ ਵਿੱਚ ਕੀ ਲੋੜ ਪਈ ਆ। ਇਹ ਵੀ ਬੜਾ ਇੰਪੋਰਟੈਂਟ ਟੌਪਿਕ ਹੈ। ਇੱਕ ਦਿਨ ਮੈਂ ਇਹਦੇ ਬਾਰੇ ਗੱਲ ਜ਼ਰੂਰ ਕਰੂੰਗਾ ਕਿ ਐਜੂਕੇਸ਼ਨ, ਕਿੱਦਾਂ ਅਸੀਂ ਐਜੂਕੇਸ਼ਨ ਬਣਾਈ ਹੋਈ ਹੈ। ਹੂ ਆਰ ਯੂ ਟੂ ਸੈਟ ਦ ਪੈਰਾਮੀਟਰਸ ਆਫ ਐਜੂਕੇਸ਼ਨ। ਫਿਰ ਉਹਦੇ ਮੁਤਾਬਕ ਕੋਈ ਫੇਲ, ਕੋਈ ਪਾਸ। ਜਿਹੜਾ ਫੇਲ ਹੋਇਆ ਉਹ ਚਾਹੇ ਸਮਾਰਟ ਹੋਵੇ, ਪਰ ਨੋ, ਜਸਟ ਬਿਕੋਜ਼ ਆਫ ਦ ਸਟੈਂਡਰਡ ਆਫ ਇਟ ਯੂ, ਦੈਟਸ ਹਾਊ ਇਟ ਇਜ਼। ਇਸ ਚੀਜ਼ ਬਾਰੇ ਜਿੰਨੀ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਜਿੰਨੀ ਜ਼ਿਆਦਾ ਗੱਲ ਕਰਾਂ ਉਨੀ ਹੀ ਘੱਟ ਹੈ ਮਿੱਤਰੋ, ਉਨੀ ਹੀ ਘੱਟ ਹੈ। ਬਿਕੋਜ਼ ਨਾਓ
we have to think, we don't have to think, we have to sit down and face all these things because we are going very wrong. ਤੁਹਾਨੂੰ ਕੀ ਲੱਗਦਾ ਹੈ ਤੁਹਾਨੂੰ ਐਲਕੋਹਲ ਦੀ ਲੋੜ ਹੈ ਤੁਹਾਨੂੰ ਤੁਹਾਡੇ ਜਵਾਕ ਨੂੰ ਬਰਬਾਦ ਕਰਨ ਵਾਸਤੇ? ਡੂ ਯੂ ਥਿੰਕ ਸੋ? ਐਲਕੋਹਲ ਦੀ ਉਹ ਤੁਹਾਡਾ ਜਿਹੜਾ ਮਾਈਂਡ ਫਰੇਮ ਹੈ, ਤੁਹਾਡਾ ਜਿਹੜਾ ਥਿੰਕਿੰਗ ਕਪੈਸਿਟੀ ਹੈ, ਜਿਹੜਾ ਤੁਸੀਂ ਚਲਾਇਆ ਹੋਇਆ ਦਿਮਾਗ ਦੇ ਵਿੱਚ, ਉਹਨੇ ਤੁਹਾਨੂੰ ਆਪ ਹੀ ਤਬਾਹ ਕਰ ਦੇਣਾ ਆ। ਦਾਰੂ ਤਾਂ ਗੱਲ ਹੀ ਨਹੀਂ ਕੋਈ ਹੈਗੀ। ਹੁਣ ਦਾਰੂ ਨਾਲੋਂ ਵੀ ਬੜੇ ਵੱਡੇ ਨਸ਼ੇ ਆ, ਉਹਨਾਂ ਬਾਰੇ ਗੱਲ ਕਰੋ ਤੁਸੀਂ। ਮੈਂ ਗੱਲ ਕੀ ਕਹਿ ਰਿਹਾ, ਜੜ੍ਹਾਂ ਕੀ ਨੇ ਇਸ ਚੀਜ਼ ਦੀਆਂ, ਉਹ ਜੜ੍ਹਾਂ ਤੋਂ ਨਾ ਭੱਜੋ। ਜੜ੍ਹਾਂ ਤੱਕ ਤੇ ਅਸੀਂ ਗੱਲ ਕਰਦੇ ਨਹੀਂ ਹੈਗੇ ਕਿ ਵਾਈ ਆਰ ਯੂ ਡਰਿੰਕਿੰਗ ਐਲਕੋਹਲ, ਵਾਈ ਆਰ ਯੂ ਡੂਇੰਗ ਦਿਸ, ਵਾਈ ਆਰ ਯੂ ਲਾਇੰਗ, ਵਾਈ ਆਰ ਯੂ ਗੈਟਿੰਗ ਐਂਗਰੀ, ਵਾਈ ਆਰ ਯੂ ਸੋ ਕਰਪਟ, ਵਾਈ ਯੂ ਹੈਵ ਸੋ ਮਚ conflict in yourself. Why is that? The question is very important. If we are not questioning anything in our life, ਇਹ ਨਹੀਂ ਹੈਗਾ ਕਿ ਹਰ ਇੱਕ ਗੱਲ ਦੇ ਵਿੱਚ ਤੁਸੀਂ ਪਿੱਟ ਸਿਆਪਾ ਪਾਓਗੇ, ਨਹੀਂ, ਪਰ ਉਸ ਚੀਜ਼ ਨੂੰ ਜਾਣਨਾ ਬੜਾ ਜ਼ਰੂਰੀ ਹੈ। ਮੈਂ ਕਿੱਦਾਂ ਪਛਾਣ ਲਵਾਂ ਕਿ ਆਈ ਐਮ ਲਿਵਿੰਗ ਇਨ ਵਿਦ ਐਨੀ ਕੰਡੀਸ਼ਨਿੰਗ ਔਰ ਨਾਟ? ਕਿੱਦਾਂ ਮੈਂ ਪਛਾਣਾ? ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਆਈ ਲਿਵ ਵਿਦ ਐਨੀ ਕੰਡੀਸ਼ਨਿੰਗ? ਕੰਡੀਸ਼ਨਿੰਗ ਦਾ ਮਤਲਬ ਪਹਿਲਾਂ ਤੋਂ ਕੁਛ ਸਾਡੇ ਦਿਮਾਗ ਦੇ ਵਿੱਚ ਉਹ ਚੀਜ਼ ਪਾਈ ਹੁੰਦੀ ਆ, ਉਸ ਚੀਜ਼ ਨੂੰ ਲੈ ਕੇ ਅਸੀਂ ਉੱਦਾਂ ਰਿਐਕਟ ਕਰਦੇ ਹਾਂ, ਉੱਦਾਂ ਹੀ ਤੁਰਦੇ ਹਾਂ, ਤਾਂ ਸਮਝ ਲਓ ਪਹਿਲਾਂ ਹੀ ਤੁਹਾਡੀ ਕੰਡੀਸ਼ਨਿੰਗ ਆ। ਜੇ ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਨਹੀਂ ਪਹਿਲਾਂ ਮੈਂ ਇਹ ਕੀਤਾ ਸੀਗਾ ਹੁਣ ਨਾ ਕਰਾਂ ਇੱਦਾਂ, ਉਹ ਤੁਹਾਡੀ ਕੰਡੀਸ਼ਨਿੰਗ ਹੈ, ਤੁਹਾਨੂੰ ਰੋਕ ਰਹੀ ਹੈ। ਵੀ ਐਬਸੋਲੂਟਲੀ ਐਵਰੀਵਨ ਵਿਲ ਲਿਵ ਵਿਦ ਦਿਸ ਕੰਡੀਸ਼ਨਿੰਗ। ਸਾਡੇ ਕੋਲ ਓਰੀਜਨੈਲਿਟੀ ਹੈ ਹੀ ਨਹੀਂ ਗੀ। ਮੈਂ ਇਹ ਗੱਲ ਤਾਂ ਕਰਦਾ ਕਿ ਤੁਸੀਂ ਇਹ ਗੱਲ ਨੂੰ ਕੁਐਸਚਨ ਕਰੋ, ਆਪਣੇ ਆਪ ਨਾਲ ਬਹਿ ਕੇ ਪੁੱਛੋ। ਆਪਣੇ ਤੁਹਾਡਾ ਪਾਰਟਨਰ ਆ, ਤੁਹਾਡਾ ਫੈਮਿਲੀ ਮੈਂਬਰ ਹੈ, ਜਿਹਨਾਂ ਤੁਹਾਡੀ ਬਣਦੀ ਹੈ, ਜੇ ਨਹੀਂ ਵੀ ਬਣਦੀ, ਚੱਲ ਆਪਣੇ ਆਪ ਨਾਲ ਤਾਂ ਗੱਲ ਕਰ ਸਕਦੇ ਹਾਂ ਨਾ ਅਸੀਂ। ਵੀ ਕੈਨ ਡੂ ਸੈਲਫ ਟਾਕ। ਆਪਣੇ ਆਪ ਨਾਲ ਇਹ ਗੱਲ ਕਰਕੇ ਉਹਨੂੰ ਫਿਨਿਸ਼ ਕਰੋ ਛੇਤੀ ਤੋਂ ਛੇਤੀ। ਜੇ ਫਿਨਿਸ਼ ਨਹੀਂ ਕਰੋਗੇ ਤਾਂ ਇਹਨੇ ਤੁਹਾਨੂੰ ਫਿਨਿਸ਼ ਕਰ ਦੇਣਾ। ਦੈਟ ਇਜ਼ 100% ਦੈਟਸ ਵਾਟਸ ਗੋਇੰ ਟੂ ਹੈਪਨ। ਜਦੋਂ ਆਪਾਂ ਇਹ ਪਛਾਣ ਲੈਂਦੇ ਹਾਂ, ਵੀ ਲਿਵ ਵਿਦ ਕੰਡੀਸ਼ਨਿੰਗ, we live with programming। ਅਸੀਂ ਇੰਨੇ ਕੁ ਕਰਪਟ ਹਾਂ, ਸਾਡੀ ਕਰਤੂਤ ਇੰਨੀ ਮਾੜੀ ਹੈ ਕਿ even though we are programmed, even though we are conditioned, yet we are not following the conditioning, yet we are not going as per the programming। Do you understand what I'm saying? ਫੋਨ ਨੂੰ ਪ੍ਰੋਗਰਾਮ ਕੀਤਾ ਤਾਂ ਉਹ ਸਾਲਾ ਉੱਦਾਂ ਹੀ ਚੱਲੂਗਾ। ਕੰਪਿਊਟਰ ਨੂੰ ਪ੍ਰੋਗਰਾਮ ਕੀਤਾ ਉਹ ਉੱਦਾਂ ਹੀ ਚੱਲੂਗਾ। ਪਰ ਇੱਕ ਇਨਸਾਨ ਹੈ, ਇਹਨੂੰ ਮੈਂ ਪ੍ਰੋਗਰਾਮ ਕੀਤਾ ਸੀ, ਇਹਨੂੰ ਮੈਂ ਕਿਹਾ ਸੀ ਤੂੰ ਦਾਰੂ ਨਹੀਂ ਪੀਣੀ, ਇਹਨੂੰ ਮੈਂ ਕਿਹਾ ਸੀ ਤੂੰ ਮਾੜੀ ਕਰਤੂਤ ਨਾ ਕਰ, ਇਹਨੇ ਫਿਰ ਕੀਤੀ। ਨਾ ਅਸੀਂ ਇੱਧਰ ਦੇ ਤੇ ਨਾ ਅਸੀਂ ਉੱਧਰ ਦੇ। ਜਾਂ ਤਾਂ ਹੋਵੇ ਨਾ ਕਿ ਇਨਸਾਨ ਇੱਕ ਐਸਾ ਚੰਗੀ ਚੀਜ਼ ਹੈ, ਸਪੀਸੀਜ਼ ਆ, ਇਹਨੂੰ ਜੋ ਮੈਂ ਕਹਾਂਗਾ ਇਹਨੇ ਉਹ ਕਰਨਾ ਆ, ਪਰ ਨਹੀਂ, ਇਹਨੇ ਉਹਦੇ ਵੀ ਖਿਲਾਫ ਜਾਣਾ ਆ। ਅਤੇ ਮੈਂ ਕਿੱਦਾਂ ਕਹਿਦਾ ਕਿ ਮੇਰੀ ਕੰਡੀਸ਼ਨਿੰਗ ਇਹਦੇ ਲਈ ਕੁਛ ਕਰੂਗੀ। ਯੂ ਸੀ ਵਟ ਆਮ ਟਾਕਿੰਗ ਅਬਾਊਟ? ਦੇਖੋ, ਇਸ ਚੀਜ਼ ਦੇ ਵਿੱਚ ਸਿਰਫ ਇੱਕ ਕੰਡੀਸ਼ਨਿੰਗ ਲਫ਼ਜ਼ ਦੇ ਵਿੱਚ ਕਿੰਨੇ ਟੌਪਿਕ ਆ, ਇਹਨਾਂ ਤੁਸੀਂ ਬਹਿ ਕੇ ਆਪਣੇ ਨਾਲ ਗੱਲ ਕਰ ਸਕਦੇ ਹੋ। ਤੁਸੀਂ ਇਹਦੇ ਉੱਪਰ ਬੜੇ ਨਾ ਸੋਹਣੀਆਂ ਚੀਜ਼ਾਂ ਬਾਹਰ ਨਿਕਲ ਕੇ ਆਉਣਗੀਆਂ। ਜਦ ਆਪਾਂ ਇਹ ਪਛਾਣ ਲਿਆ, ਜਦ ਆਪਾਂ ਇਹ ਦੇਖ ਲਿਆ ਕਿ ਆਈ ਲਿਵ ਵਿਦ ਕੰਡੀਸ਼ਨਿੰਗ, 100% ਆਈ ਲਿਵ ਵਿਦ ਕੰਡੀਸ਼ਨਿੰਗ, ਨਾਓ ਵਾਟ ਸ਼ੈਲ ਆਈ ਡੂ? ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਨੋਰਮਲ ਬੰਦਾ ਆ ਨਾ, ਜਿਹੜਾ ਇੱਕ ਥਿੰਕਿੰਗ ਥੋਟ ਪ੍ਰੋਸੈਸ ਨਾਲ ਚੱਲਦਾ ਜ਼ਿੰਦਗੀ ਦੇ ਵਿੱਚ, ਉਹ ਕਦੇ ਇਹ ਚੀਜ਼ ਨੂੰ ਪਛਾਣ ਹੀ ਨਹੀਂ ਸਕੂਗਾ ਕਿ ਮੈਂ ਕੰਡੀਸ਼ਨਿੰਗ ਦੇ ਵਿੱਚ ਹਾਂ। ਬਿਕੋਜ਼ ਯੂ ਨੋ ਵਾਈ? ਯੂ ਵਿਲ ਨੈਵਰ ਬੀ ਏਬਲ ਟੂ ਅੰਡਰਸਟੈਂਡ ਹੂ ਇਜ਼ ਦ ਕੰਡੀਸ਼ਨਰ। ਮੈਂ ਕਹਿਤਾ ਮੇਰੇ ਪਿਓ ਨੇ ਮੈਨੂੰ ਕੰਡੀਸ਼ਨਿੰਗ ਕੀਤੀ, ਉੱਥੇ ਤੱਕ ਗੱਲ ਠੀਕ ਆ। ਨਾਓ ਕੀ ਹੋਇਆ, ਹੁਣ ਮੈਂ ਐਜ਼ ਅ ਥਰਡ ਪਰਸਨ ਕਹਿ ਰਿਹਾ ਕਿ ਉਹਨੇ ਮੈਨੂੰ ਕੰਡੀਸ਼ਨ ਕੀਤਾ ਆ। ਪਰ ਨਹੀਂ, ਇਹ ਮੇਰੇ ਥੋਟ ਨੇ ਮੈਨੂੰ ਕੰਡੀਸ਼ਨ ਕੀਤਾ ਆ। ਜੇ ਮੈਂ ਉਸ ਗੱਲ ਦੇ ਵਿੱਚ ਥੋਟ ਨਾ ਲੈ ਕੇ ਆਇਆ ਹੁੰਦਾ ਕਿ ਮੇਰਾ ਪਿਓ ਮੈਨੂੰ ਕਹਿ ਰਿਹਾ ਆ ਕਿ ਤੂੰ ਦਾਰੂ ਨਾ ਪੀ, ਉਹ ਗੱਲ ਨੂੰ ਮੈਂ ਉੱਦਾਂ ਆਪਣੇ ਦਿਮਾਗ ਦੇ ਵਿੱਚ ਬਿਠਾਇਆ ਹੁੰਦਾ ਤਾਂ ਮੇਰੇ ਦਿਮਾਗ 'ਚ ਇੰਨਾ ਕੌਨਫਲਿਕਟ ਹੋਣਾ ਹੀ ਨਹੀਂ ਸੀਗਾ। ਇਹ ਮੇਰੇ ਦਿਮਾਗ 'ਚ ਕੌਨਫਲਿਕਟ ਆਊਗਾ ਹੀ ਨਹੀਂ। ਵਾਈ ਵੁੱਡ ਆਈ ਬੀ ਵਰੀ ਅਬਾਊਟ ਐਨੀ ਕੰਡੀਸ਼ਨਿੰਗ? ਅੰਡਰਸਟੈਂਡ? ਕਿ ਜੇ ਕਿਸੇ ਨੇ ਮੈਨੂੰ ਕੰਡੀਸ਼ਨ ਕਰਤਾ, ਯੈਸ ਆਈ ਅੰਡਰਸਟੈਂਡ ਕਿ ਮੈਂ ਇਹ ਗੱਲ ਹੁਣ ਸੋਚ ਵੇਖ ਪਾ ਰਿਹਾ, ਮੈਂ ਅਬਜ਼ਰਵ ਕਰ ਪਾ ਰਿਹਾ, ਮੈਂ ਆਪਣੇ ਆਪ ਨਾਲ ਬੜੀ ਕੁਐਸਚਨਸ ਕੀਤੇ ਆ। ਆਈ ਫਿਗਰਡ ਆਊਟ ਕਿ ਮੈਂ ਕੰਡੀਸ਼ਨਡ ਆ। ਬਟ ਨਾਓ ਯੂ ਕੈਨ ਨਾਟ look at it as a third person. If you are the one conditioned, then you are the one who was the conditioner as well. And now you are the one who is conditioning yourself. ਸਾਨੂੰ ਕਿਸੇ ਨੇ ਕੰਡੀਸ਼ਨ ਕੀਤਾ। ਪਹਿਲਾਂ ਤਾਂ ਇਹ ਸਟੈਪ ਬਾਏ ਸਟੈਪ ਗੱਲ ਚੱਲਦੀ ਹੈ। ਸਭ ਨੂੰ ਪਹਿਲਾਂ ਗੱਲ ਹੁੰਦੀ ਹੈ ਕਿ ਇਹ ਗੱਲ ਨੂੰ ਸਮਝਣਾ ਕਿ ਪਹਿਲੀ ਕੰਡੀਸ਼ਨਿੰਗ ਹੈ ਕੀ ਹੈ, ਕਿ ਅਸੀਂ ਇਹਦੇ ਨਾਲ ਰਹਿ ਰਹੇ ਹਾਂ, ਕਿ ਇਹਦਾ ਸਾਡੇ ਨਾਲ ਰਿਲੇਸ਼ਨਸ਼ਿਪ ਸਾਡੇ ਨਾਲ ਕੀ ਹੈ, ਆਈ ਨੂੰ ਇਹ ਕਿੱਦਾਂ ਵਧਾਵਾ ਦੇ ਰਹੀ ਹੈ ਕੰਡੀਸ਼ਨਿੰਗ।
ਜਦੋਂ ਇਹ ਚੀਜ਼ਾਂ ਦੇ ਵਿੱਚੋਂ ਨਿਕਲ ਕੇ ਇਹ 1 2 3 4 5 ਸਟੈਪ ਦੇ ਵਿੱਚੋਂ ਨਿਕਲ ਕੇ ਥੱਲੇ ਆਵਾਂਗੇ ਨਾ, ਤਾਂ ਫਿਰ ਅਸੀਂ ਇਹ ਗੱਲ ਤੇ ਪਹੁੰਚ ਸਕਾਂਗੇ ਕਿ ਕੰਡੀਸ਼ਨਰ ਕੌਣ ਆ, ਕੌਣ ਕੰਡੀਸ਼ਨ ਕਰ ਰਿਹਾ ਹੈ। ਵੈਨ ਯੂ ਥਿੰਕ ਅਬਾਊਟ ਦਿਸ, ਤੁਹਾਡਾ ਥਾਟ ਨੇ ਤੁਹਾਨੂੰ ਕਹਿ ਦਿੱਤਾ ਕਿ ਤੂੰ ਕੰਡੀਸ਼ਨਡ ਆ। ਹੁਣ ਥਾਟ ਬੜਾ ਚਲਾਕ ਆ, ਤੁਹਾਡਾ ਦਿਮਾਗ ਬੜਾ ਚਲਾਕ ਹੈ, ਇਹਨੇ ਕਿਹਾ ਕਿ ਤੂੰ ਕੰਡੀਸ਼ਨਡ ਆ, ਪਰ ਇਹ ਕੰਡੀਸ਼ਨ ਕਿਹਦਾ ਤੇਰੇ ਪਿਓ ਨੇ, ਤੇਰੀ ਮਾਂ ਨੇ, ਆ ਸੁਸਾਇਟੀ ਨੇ, ਤੇਰੇ ਕਲਚਰ ਨੇ, ਤੇਰੇ ਰਿਲੀਜਨ ਨੇ। ਹੁਣ ਉੱਥੋਂ ਕੀ ਹੋਇਆ, ਤੂੰ ਬਲੇਮ ਪਾਤਾ ਥਰਡ ਪਰਸਨ ਤੇ, ਲਾਈਕ ਵੀ ਆਲ ਡੂ। ਤੁਸੀਂ ਪਾਤਾ ਥਰਡ ਪਰਸਨ ਤੇ। ਹੁਣ ਥਰਡ ਪਰਸਨ ਤੇ ਪਾਇਆ ਤੁਸੀਂ ਬਲੇਮ, ਉੱਥੇ ਛੱਡਤਾ, ਉੱਥੇ ਸਿੱਟਤੀ ਗੱਲ। ਹੁਣ ਇੱਕ ਗੱਲ ਵੇਖੋ, ਦਿਮਾਗ ਤੇਜ਼ ਆ, ਦਿਮਾਗ ਨੇ ਇਹ ਸਾਨੂੰ ਰਾਹ ਫੜਾਤਾ ਕਿ ਚਲ ਇਹਨੂੰ ਇੱਧਰ ਬਲੇਮ ਕਰ ਦਿੰਦੇ ਆ। ਪਰ ਡਿਡ ਵੀ ਕੁਐਸਚਨ ਆਵਰ ਸੈਲਫ ਕਿ ਹੋਲਡ ਔਨ, ਉਹ ਖੜ ਜਾ ਪਲੀਜ਼, ਹੋਲਡ ਔਨ, ਤੂੰ ਕਿੱਧਰ ਚੱਲਿਆ? ਦਿਮਾਗ ਨੂੰ ਗੱਲ ਕਹੀ ਪਹਿਲਾਂ, ਤੂੰ ਹੀ ਤਾਂ ਮੈਨੂੰ ਦੱਸ ਰਿਹਾ ਹੈ ਕਿ ਮੈਂ ਕੰਡੀਸ਼ਨਡ ਆ, ਤੂੰ ਮੈਨੂੰ ਦੱਸ ਰਿਹਾ ਕਿ ਤੀਜੇ ਬੰਦੇ ਨੇ ਕੰਡੀਸ਼ਨਡ ਕੀਤਾ ਆ, ਪਰ ਤੇਰੀ ਮਜਾਲ ਕਿੱਦਾਂ ਹੋਈ ਮੈਨੂੰ ਕੰਡੀਸ਼ਨ ਕਰਨ ਦੀ? ਹੁਣ ਇਹ ਤਾਂ ਹੈ ਨਹੀਂ ਕਿਸੇ ਨੇ ਤੁਹਾਡੇ ਮੂੰਹ 'ਚ ਧੱਕੇ ਨਾਲ ਪਾਤਾ ਕੁਛ ਕਿ ਨਾ ਇਹ ਖਾ ਹੀ ਖਾ, ਇਹ ਤੁਹਾਡੇ ਦਿਮਾਗ 'ਚ ਇਹ ਪਊਗਾ ਇੱਦਾਂ, ਤੂੰ ਇੱਦਾਂ ਹੀ ਬਣਨਾ ਆ। ਇਹ ਤਾਂ ਹੈ ਨਹੀਂ ਗਾ। ਇਹ ਗੱਲ ਉੱਥੇ ਆਉਂਦੀ ਹੈ ਕਿ ਜੇ ਤੁਸੀਂ ਇਹ ਗੱਲ ਸਮਝ ਗਏ ਕਿ ਕੰਡੀਸ਼ਨਡ ਕੀਤਾ ਕਿਹਨੇ ਹੈ, ਉਹ ਤੀਜਾ ਬੰਦਾ ਕੋਈ ਹੋ ਨਹੀਂ, ਉਹ ਮੈਂ ਹੀ ਹਾਂ। ਮੈਂ ਹੀ ਇੱਕ ਕੰਡੀਸ਼ਨ ਨੂੰ ਵੇਖਿਆ, ਮੇਰੇ ਦਿਮਾਗ ਨੇ ਉਹ ਕੰਡੀਸ਼ਨ ਨੂੰ ਵੇਖਿਆ, ਮੈਂ ਹੀ ਉਹ ਫਿਰ ਕੰਡੀਸ਼ਨ ਬਣਿਆ, ਉਹੀ ਫਿਰ ਮੇਰੀ ਕੰਡੀਸ਼ਨਿੰਗ ਸਾਰੀ ਉਮਰ ਚੱਲੀ। ਕੋਈ ਹੋਰ ਬੰਦਾ ਥੋੜੀ ਸੀਗਾ। ਹੁਣ ਜਦ ਇੰਨੀ ਗੱਲ ਸਮਝ ਆ ਗਏ ਨਾ, ਆ ਜਿਹੜੀ ਹੈ ਨਾ, ਇਹ ਫਿਰ ਵੱਜਦੀ ਆ, ਇਹ ਤੁਹਾਨੂੰ ਦੱਸ ਦਿੰਦੀ ਆ ਕਿ ਨਾ ਉਹ ਦਿਸ ਇਜ਼ ਹਾਊ ਯੂ ਗੋਨਾ ਬ੍ਰੇਕ ਆਊਟ ਦਾ ਕੰਡੀਸ਼ਨਿੰਗ। ਇਜ਼ ਇਟ ਪੋਸੀਬਲ ਟੂ ਬ੍ਰੇਕ ਆਊਟ ਦਾ ਕੰਡੀਸ਼ਨਿੰਗ? ਇਹ ਸਵਾਲ ਫਿਰ ਕਰੋ ਆਪਣੇ ਨਾਲ, ਕੀ ਤੁਸੀਂ ਇਹ ਕੰਡੀਸ਼ਨਿੰਗ ਤੋਂ ਬਾਹਰ ਆ ਸਕਦੇ ਹੋ, ਇਹਨੂੰ ਤੋੜ ਸਕਦੇ ਹੋ, ਇਹਦਾ ਖਹਿੜਾ ਛਡਾ ਸਕਦੇ ਹੋ? ਜੇ ਤੁਹਾਨੂੰ ਕੋਈ ਕਹਿ ਰਿਹਾ ਆ ਕਿ ਤੂੰ ਕੰਡੀਸ਼ਨਡ ਆ, ਮੇਰੇ ਦਿਮਾਗ ਨੇ ਮੈਨੂੰ ਕਹਿਤਾ ਹੁਣ ਕੰਡੀਸ਼ਨਡ ਆ, ਅਤੇ ਮੈਂ ਇਹਨੂੰ ਕਹਿਤਾ ਕਿ ਮਿੱਤਰਾ ਤੂੰ ਤਾਂ ਹੈ, ਹੁਣ ਮੈਂ ਇਸ ਗੱਲ ਬਾਰੇ ਸੋਚਣਾ ਹੀ ਨਹੀਂ ਹੈਗਾ, ਮੈਂ ਇਸ ਗੱਲ ਬਾਰੇ ਜਾਣਨਾ ਹੀ ਨਹੀਂ ਚਾਹੁੰਦਾ ਹੈਗਾ। ਤੂੰ ਚਾਹੁੰਦਾ ਆ ਕਿ ਮੈਂ ਜਿਹੜੀ ਮੇਰੀ ਕੰਡੀਸ਼ਨਿੰਗ ਸੀ ਪਹਿਲਾਂ ਕਿ ਮੈਂ ਦਾਰੂ ਪੀਵਾਂ, ਨਹੀਂ ਹੁਣ ਮੈਂ ਉਹ ਥਾਟ ਲੈ ਕੇ ਨਹੀਂ ਆਉਣਾ ਦਿਮਾਗ ਦੇ ਵਿੱਚ। ਥਾਟ ਲੈ ਕੇ ਕਿੱਦਾਂ ਨਹੀਂ ਆਉਣਾ? ਯੂ ਹੈਵ ਨੋ ਥਾਟਸ ਇਨ ਯੂ ਹੈਡ, ਹਾਊ ਯੂ ਗੋਨਾ ਬ੍ਰਿੰਗ ਐਨੀ ਥਾਟਸ? ਅਸੀਂ ਮਾਰਨਿੰਗ ਟੂ ਈਵਨਿੰਗ 'ਤੇ ਇਹੀ ਕੁਛ ਕਰਦੇ ਹਾਂ ਨਾ ਕਿ ਥਾਟਸ ਚੱਲਦੇ ਦਿਮਾਗ ਦੇ ਵਿੱਚ। ਹੁਣ ਜੇ ਥਾਟਸ ਚੱਲਦੇ ਆ ਅਤੇ ਅਸੀਂ ਉਹਨਾਂ 'ਤੇ ਕਰਤਾ ਮਿਊਟ। ਜਦ ਉਹਨਾਂ ਨੂੰ ਮਿਊਟ ਕੀਤਾ ਅਤੇ ਹੁਣ ਫਿਰ ਕੀ ਹੋਇਆ? ਆਹ ਗੱਲ ਨੂੰ ਸਮਝਣਾ ਬੜਾ ਜ਼ਰੂਰੀ ਹੈ। ਜਿਹੜੀਆਂ ਹਰਡਲਸ ਬਣੀਆਂ ਹੋਈਆਂ ਨੇ ਨਾ ਆਪਣੀ ਲਾਈਫ ਦੇ ਵਿੱਚ, ਇਹ ਹਰਡਲਸ ਬਣੀਆਂ ਕਿੱਥੋਂ ਹੋਈਆਂ? ਇਹ ਅਸੀਂ ਹੀ ਬਣਾਈਆਂ ਹੋਈਆਂ। ਜਦ ਸਾਡਾ ਜੀਅ ਕਰਦਾ ਅਸੀਂ ਉਹ ਤੋੜਦੇ ਵੀ ਹਾਂ, ਜਦ ਸਾਡਾ ਜੀਅ ਕਰਦਾ ਅਸੀਂ ਉਹਨੂੰ ਬਲੇਮ ਵੀ ਕਰਦੇ ਹਾਂ, ਬਿਕਾਜ਼ ਦਿਸ ਇਜ਼ ਹਾਊ ਵੀ ਆਰ। ਸਾਨੂੰ ਕੁਛ ਹੋਰ ਪਤਾ ਹੀ ਨਹੀਂ ਹੈਗਾ। ਜੇ ਸਾਨੂੰ ਕੁਝ ਪਤਾ ਹੀ ਨਹੀਂ ਅਸੀਂ ਕਰਨਾ ਕੀ, ਬਲੇਮ ਗੇਮ ਹੀ ਖੇਡਾਂਗੇ ਨਾ। ਆਹ ਗੱਲ ਆ। ਇਹ ਜਿਹੜੀ ਕੰਡੀਸ਼ਨਿੰਗ ਆ, ਇਹਦੇ ਵਿੱਚ ਹੋਰ ਵੀ ਬੜੀਆਂ ਗੱਲਾਂ ਆਉਂਦੀਆਂ ਆ ਜਿਨ੍ਹਾਂ ਬਾਰੇ ਮੈਂ, ਉਹ ਗੱਲ ਉਹੀ ਹੈ ਨਾ, ਇਹ ਨਹੀਂ ਹੈਗਾ ਕਿ ਅੱਜ ਮੈਂ ਗੱਲ ਕੀਤੀ ਇਸ ਬਾਰੇ ਅਤੇ ਅੱਗੋਂ ਮੈਂ ਗੱਲ ਨਹੀਂ ਕਰੂੰਗਾ। ਇਹ ਮੈਂ ਦਾ ਸ਼ਬਦ ਸਿਰਫ ਔਨ ਅ ਸਰਫੇਸ ਲੈਵਲ ਆ, ਨਾਟ ਸਮਥਿੰਗ ਵੈਰੀ ਡਿਫਰੈਂਟ ਦੈਨ ਯੂ ਗਾਇਜ਼। ਜੇ ਮੈਂ ਹੁਣ ਆਪਣੇ ਆਪ ਨੂੰ ਐਜ਼ ਅ ਸਪੀਕਰ ਕਹਿਣ ਲੱਗ ਜਾ, ਇੰਸਟੈਡ ਆਫ ਮੈਂ ਕਹਾਂ ਸਪੀਕਰ ਬੋਲ ਰਿਹਾ ਹੈ ਤਾਂ ਸਪੀਕਰ ਇੱਥੇ ਜਾ ਰਿਹਾ ਤਾਂ ਬੜਾ ਔਡ ਲੱਗੇਗਾ। ਇਹ ਹੋਣਾ ਚਾਹੀਦਾ ਇੱਦਾਂ ਹੀ ਹੈ। ਮੈਂ ਦਾ ਵਾਲਾ ਸ਼ਬਦ ਦਾ ਯੂਜ਼ ਕਰਨਾ ਹੀ ਨਹੀਂ ਚਾਹੀਦਾ। ਦੇਖੋ ਗੱਲ ਉਹੀ ਹੈ ਨਾ ਕਿ ਟਾਈਮ ਨੂੰ ਅਸੀਂ ਸਿਰਫ ਟਾਈਮ ਲਈ ਵਰਤਣਾ ਚਾਹੀਦਾ ਸੀਗਾ ਕਿ ਹਾਂ ਇੱਥੋਂ ਇਸ ਤੱਕ ਜਾਣ ਵਾਸਤੇ, ਸ਼ਾਮ ਦਾ ਦੁਪਹਿਰ ਦਾ ਟਾਈਮ ਦੇਖਣ ਵਾਸਤੇ। ਹੋਇਆ ਕਿ ਇਹ ਟਾਈਮ ਨੂੰ ਸਾਈਕੋਲੋਜੀਕਲੀ ਵਰਡ ਦੇ ਵਿੱਚ ਲੈ ਗਏ। ਉਹੀ ਗੱਲ ਇਹਦੀ ਹੈ, ਮੈਂ ਸਿਰਫ ਔਨ ਸਰਫੇਸ ਟਾਕ ਹੋਣਾ ਚਾਹੀਦਾ ਆ। ਮੈਂ ਤੂੰ ਇੱਥੇ ਚੱਲਾ, ਮੈਂ ਉੱਥੇ ਆ ਰਿਹਾ, ਠੀਕ ਹੈ ਓਕੇ। ਇਹਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ ਕਿ ਮੈਂ ਇੱਦਾਂ ਦਾ ਆ, ਮੈਂ ਤੇ ਤੋਂ ਵੱਖਰਾ ਬੜਾ ਆ। ਕੋਈ ਵੱਖਰਾ ਨਹੀਂ ਹੈਗਾ। ਵੱਖਰਾ ਕੁਛ ਹੋ ਸਕਦਾ ਆ, ਉਹਦੀ ਤੁਹਾਨੂੰ ਆਨਸਰ ਮਿਲੂਗਾ ਜਦ ਤੁਸੀਂ ਆਪਣੇ ਆਪ ਨਾਲ ਡੀਪ ਕੁਐਸਚਨ ਕਰੋਗੇ। ਉਹਨਾਂ ਚਿਰ ਨਹੀਂ ਮਿਲਣਾ। ਇਹ ਨਾ ਸੋਚੋ ਕਿ ਇੱਥੇ ਮੈਂ ਬੈਠਾ ਜਾਂ ਕੋਈ ਹੋਰ ਬੈਠਾ, ਗੁਰੂ ਉਹ ਤੋਂ ਪੁੱਛ ਕੇ ਕਹਿ ਦੋਗੇ ਕਿ ਹਾਂਜੀ ਤੁਸੀਂ ਦੱਸ ਦਿਓ ਸਾਨੂੰ, ਅੱਛਾ ਮੈਂ ਮਿਲ ਜੂਗੀ ਇੱਦਾਂ, ਓਕੇ ਤਾਂ ਮੈਂ ਵੀ ਫਿਰ ਐਂ ਕਰ ਲਾਂ। ਇੱਦਾਂ ਦੀ ਮੂਰਖਤਾ ਨਾ ਕਰੋ। ਸਾਡੀ ਜਿਹੜੀ ਕੌਨਸ਼ੀਅਸਨੈਸ ਹੈ ਨਾ, ਉਹ ਇਜ਼ ਲਾਈਕ ਅ ਫ੍ਰੈਗਨੈਂਸ। ਇਹ ਚੀਜ਼ ਹਵਾ 'ਚ ਟਰੈਵਲ ਕਰਦੀ ਹੈ। ਇੱਥੇ ਮੈਂ ਬੈਠਾ ਹੋਊਂਗਾ, ਇਹ ਗੱਲ ਮੈਂ ਸੋਚ ਰਿਹਾ, ਇਹ ਗੱਲ ਮੇਰੀ ਟਰੈਵਲ ਸਾਰੇ ਵਰਲਡ ਦੇ ਵਿੱਚ ਕਰਦੀ ਹੈ। ਨਾਟ ਬਿਕੋਜ਼ ਆਫ YouTube ਔਰ ਇੰਟਰਨੈਟ ਔਰ ਸਟਫ ਲਾਈਕ ਦੈਟ, ਨੋ, ਦਾ ਕੌਨਸ਼ੀਅਸਨੈਸ ਇਜ਼ ਸੱਚ। ਜਿਹੜੀ ਇਹ ਚੀਜ਼ ਹੀ ਐਸੀ ਹੈ, ਇਹ ਸੰਗ ਕੇ ਚੀਜ਼ ਪਹੁੰਚ ਜਾਂਦੀ ਹੈ। ਇਹ ਯਕੀਨ ਮੰਨੋ ਇਸ ਗੱਲ ਦਾ। ਪਰਿਵਾਰ 'ਚ ਬੈਠੇ ਹੋਏ ਨਾ ਤਾਂ ਗੱਲ ਕਰਦੇ ਹੁੰਦੇ ਹਾਂ ਕਿ ਕਿੱਦਾਂ ਤੂੰ ਆਪਣੇ ਦਾਦੇ ਵਾਂਗ ਗੱਲ ਕਰਦਾ। ਮੈਂ ਦਾਦਾ ਚਾਹੇ ਸਾਰੀ ਉਮਰ ਨਾ ਵੇਖਿਆ ਹੋਵੇ, ਉਹ ਕੌਨਸ਼ੀਅਸਨੈਸ ਵਿੱਚ ਆਉਂਦੀ ਹੈ ਚੀਜ਼। ਉਹ ਮੇਰੇ ਡੈਡ ਗੱਲ ਕਰਦੇ ਆ ਕਿ ਤੂੰ ਆਪਣੇ ਤਾਏ ਵਾਂਗ ਗੱਲ ਕਰਦਾ ਆ। ਹੁਣ ਮੈਂ ਤਾਇਆ ਨਹੀਂ ਵੇਖਿਆ, ਪਰ ਕੌਨਸ਼ੀਅਸਨੈਸ ਦੇ ਵਿੱਚ ਗੱਲ ਆ ਗਈ। ਉਹ
ਜਿਹੜਾ ਪਰਿਵਾਰ ਹੈ, ਜਿਹੜਾ ਉਹ ਸਰਕਲ ਆ, ਉਹਦੇ ਵਿੱਚ ਫਲੋਟ ਕਰਦੀ ਹੈ ਗੱਲ, ਉਹ ਤੁਹਾਡੇ ਤੱਕ ਵੜ ਜਾਂਦੀ ਆ। ਆਹ ਗੱਲ ਆ, ਇੱਦਾਂ ਗੱਲ ਆ। ਹੁਣ ਸਤਿ ਸ਼੍ਰੀ ਅਕਾਲ।